ਪੰਜਾਬ ਦਾ ਕਿਸਾਨ ਜੋ ਕਿ ਪਹਿਲਾਂ ਤੋਂ ਹੀ ਕਰਜ਼ਿਆਂ ਦੀ ਮਾਰ ਝੇਲ ਰਿਹਾ ਹੈ, ਹੁਣ ਉਸ ਦੇ ਉੱਤੇ ਪਰਾਲੀ ਨੂੰ ਅੱਗ ਲਗਾਏ ਜਾਣ ਤੇ ਸਰਕਾਰਾਂ ਵੱਲੋਂ ਪਰਚੇ ਵੀ ਦਰਜ ਕੀਤੇ ਜਾ ਰਹੇ ਨੇ। ਇਨ੍ਹਾਂ ਪਰਚਿਆਂ ਨੂੰ ਰੱਦ ਕਰਵਾਉਣ ਦੇ ਲਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਫਰੀਦਕੋਟ ਦੇ ਕਸਬਾ ਜੈਤੋ ਦੇ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਧਰਨਾ ਲਗਾਇਆ ਗਿਆ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਇਨ੍ਹਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ। ਪਰ 21 ਦਿਨ ਬੀਤੇ ਜਾਣ ਦੇ ਬਾਵਜੂਦ ਵੀ ਇਨ੍ਹਾਂ ਜਥੇਬੰਦੀਆਂ ਦੀ ਪ੍ਰਸ਼ਾਸਨ ਇੱਕ ਵੀ ਗੱਲ ਨਹੀਂ ਸੁਣ ਰਿਹਾ, ਜਿਸ ਦੇ ਚਲਦੇ ਹੁਣ ਨਿਰਾਸ਼ ਹੋਏ ਕਿਸਾਨਾਂ ਦੇ ਵੱਲੋਂ ਸਾਰੇ ਜਥੇਬੰਦੀਆਂ ਦੇ ਨਾਲ ਮਿਲ ਕੇ SDM ਦਫ਼ਤਰ ਦੇ ਬਾਹਰ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ ਨਾਲ ਦੀ ਨਾਲ ਹੀ ਮਾਲ ਵਿਭਾਗ ਦੇ ਵਿੱਚ ਦਰਜ ਰਿਕਾਰਡ ਦੇ ਉੱਤੇ ਵੀ ਲਾਲ ਲਕੀਰ ਮਾਰੀ ਜਾਵੇ। ਦੇਖੋ ਜੀ, ਮੈਂ ਬੇਨਤੀ ਕਰਾਂਗਾ ਕਿ ਅੱਜ 21ਵਾਂ ਦਿਨ ਧਰਨਾ ਚੱਲ ਰਿਹਾ ਅਤੇ ਅੱਜ ਪੰਜਾਬ ਲੈਵਲ ਦਾ ਜਿਹੜਾ ਇੱਥੇ ਇਕੱਠ ਹੋਇਆ ਔਰ ਜੋ ਕਿਸਾਨਾਂ ਦੀ ਆਖੀ ਮੰਗ ਹੈ ਕਿ ਕਿਸਾਨਾਂ ਨੇ ਕੋਈ ਜਾਣ ਬੁੱਝ ਕੇ ਇਹ ਕੋਈ ਸ਼ੌਂਕ ਨਾਲ ਪਰਾਲੀ ਨਹੀਂ ਸਾੜੀ, ਇਹ ਮਜਬੂਰੀ ਹੈ ਕਿਸਾਨਾਂ ਦੀ ਪਰਾਲੀ ਸਾੜਨ ਅਤੇ ਜਿਹੜੇ ਇਹ ਪਰਚੇ ਹੋਏ ਨੇ ਇਹ ਨਜਾਇਜ਼ ਨੇ ਅਤੇ ਰੱਦ ਕੀਤੇ ਜਾਣ। ਸੋ ਸਰਕਾਰ ਨੂੰ ਜਿਹੜਾ ਟਾਈਮ ਦਿੱਤਾ ਸੀ ਪ੍ਰਸ਼ਾਸਨ ਨੂੰ, ਉਹ ਗੱਲਬਾਤ ਹੋਈ ਹੈ ਅਤੇ ਉਹ ਇੱਕ ਬਾਹਾਂ ਖੜੀਆਂ ਕਰ ਗਏ ਹੈ ਕਿ ਪਰਚੇ ਰੱਦ ਅਸੀਂ ਨਹੀਂ ਕਰ ਸਕਦੇ ਅਤੇ ਹੁਣ ਜਿਹੜੀ ਆ ਮੀਟਿੰਗ ਚੱਲ ਰਹੀ ਹੈ ਆਗੂਆਂ ਦੀ, ਆਗੂ ਜੋ ਫੈਸਲਾ ਕਰਨਗੇ ਅੱਗੇ ਫਿਰ ਉਹ ਉੱਤੇ। ਅੱਜ ਵੀ ਕੋਈ ਤੁਹਾਡਾ ਹੈਗਾ ਕੋਈ ਪ੍ਰੋਟੈਸਟ ਕਰਨ ਦਾ ਜਾਂ ਕੋਈ ਸੜਕਾਂ ਰੋਕਣ ਦਾ ਜਾਂ ਕੋਈ ਗੱਡੀਆਂ ਦੀ ਲਾਈਨ ਰੋਕਣ ਦਾ ਹੈਗਾ? ਦੇਖੋ ਹੁਣ ਮੀਟਿੰਗ ਚੱਲ ਰਹੀ ਹੈ ਨਾ, ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਕਰਦੇ ਨੇ ਅਤੇ ਉਹ ਮੀਟਿੰਗ 'ਚ ਆ ਕੇ ਫਿਰ ਦੱਸਦੇ ਆ ਅਤੇ ਫਿਰ ਜਿਹੜਾ ਫੈਸਲਾ ਕਰਨਗੇ। ਕਿਉਂ ਨਹੀਂ ਇਹ ਚੀਜ਼ ਦਾ ਹੱਲ ਕਰ ਰਹੀਆਂ ਲਗਾਤਾਰ ਇਹ ਪਰਚੇ ਦੇ ਰਹੇ? ਦੇਖੋ ਇਹ ਜਿਹੜਾ ਨਾ ਇਹ ਉਹਨਾਂ ਦੀ ਇੱਕ ਪਾਲਿਸੀ ਹੈ ਵੀ ਇਹ ਥੱਕ ਟੁੱਟ ਕੇ ਬੈਠ ਜਾਣਗੇ ਅਤੇ ਇਹ ਇੱਕ ਕਿਸਾਨ ਦੇ ਉੱਤੇ ਦਬਾਅ ਪਾਉਣ ਵਾਸਤੇ ਹੈ ਕਿ ਕਿਸਾਨ ਜਿਹੜੇ ਆਪਣੀਆਂ ਹੱਕੀ ਮੰਗਾਂ ਵਾਸਤੇ ਉੱਠਦੇ ਨੇ ਅਤੇ ਇਹਨਾਂ ਨੂੰ ਕੁਛ ਵੀ ਨਾ ਦਿਓ ਅਤੇ ਆਪੇ ਹੱਕ ਮਤਲਬ ਕਿ ਜਿਹੜਾ ਅੱਕ ਥੱਕ ਕੇ ਜਿਹੜਾ ਉਹ ਬੈਠ ਜਾਣਗੇ ਅਤੇ ਸਾਡੇ 'ਤੇ ਕੋਈ ਕਿਸੇ ਕਿਸਮ ਦਾ ਕੁਐਸਚਨ ਨਾ। ਇਹ ਜਾਣ ਬੁੱਝ ਕੇ ਨਹੀਂ ਕੀਤਾ ਜਾ ਰਿਹਾ ਅਤੇ ਫਿਰ ਜਿਹੜੀ ਪਰਾਲੀ ਹੈ ਝੋਨਾ ਬਜਾਉਣਾ ਹੈ ਅਤੇ ਉਹਦੀ ਜਿਹੜੀ ਪਰਾਲੀ ਹੈ ਉਹਦੀਆਂ ਗੱਠਾਂ ਬੰਨਣ ਦਾ ਔਰ ਟਾਈਮ ਸਿਰ ਉਹ ਗੱਠਾ ਚੱਕਣ ਦਾ ਜਿਹੜਾ ਪ੍ਰਬੰਧ ਹੈ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਰਕਾਰ ਕਰੇ ਅਤੇ ਇਹਦਾ ਹੱਲ ਹੋ ਸਕੇ। ਦੇਖੋ ਸਾਡਾ ਸਭ ਤੋਂ ਜਿਹੜਾ ਪਹਿਲਾ ਪੁਆਇੰਟ ਪਹਿਲਾ ਮੁੱਦਾ ਉਹ ਇਹ ਹੈ ਕਿ ਕਿਸਾਨਾਂ ਦੇ ਉੱਤੇ ਇਹਨਾਂ ਨੇ ਜੋ ਪਰਚੇ ਦਰਜ ਕੀਤੇ ਆ ਜਾਂ ਉਹਨਾਂ ਦੇ ਉੱਤੇ ਜੁਰਮਾਨੇ ਪਾਏ ਗਏ ਆ, ਉਹ ਜੁਰਮਾਨੇ ਗਲਤ ਪਾਏ ਗਏ ਆ ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਰਕਾਰਾਂ ਨੂੰ ਬਹੁਤ ਚਿਰ ਪਹਿਲਾਂ ਹਦਾਇਤ ਕੀਤੀ ਸੀਗੀ ਕਿ ਤੁਸੀਂ ਕਿਸਾਨਾਂ ਦੀ ਹੈਲਪ ਕਰੋ। ਇਹ ਹੈਲਪ ਕਰਨ ਦੇ ਵਿੱਚ ਸਾਡੀ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਰਹੀ ਹੈ ਔਰ ਉਹਦੀ ਮਦਦ ਨਾ ਕਰਨ ਕਰਕੇ ਕਿਸਾਨ ਦੀ ਮਜਬੂਰੀ ਬਣਦੀ ਰਹੀ ਕਿ ਉਹ ਪਰਾਲੀ ਨੂੰ ਅੱਗ ਲਾਉਂਦਾ ਰਿਹਾ। ਅੱਜ ਸੁਪਰੀਮ ਕੋਰਟ ਨੇ ਕਿਸਾਨ ਦੀ ਇਸ ਮੰਗ ਨੂੰ ਮੰਨ ਕੇ 100 ਰੁਪਈਆ ਪ੍ਰਤੀ ਕੁਇੰਟਲ ਅਨਾਊਂਸ ਕਰਕੇ ਇਹਨਾਂ ਨੂੰ ਆਰਡਰ ਕਰਕੇ ਪੰਜਾਬ ਗਵਰਨਮੈਂਟ ਨੂੰ ਇਹ ਸਿੱਧ ਕਰਤਾ ਕਿ ਜਿਹੜੀ ਕਿਸਾਨਾਂ ਦੀ ਮੰਗ ਸੀ ਉਹ ਬਿਲਕੁਲ ਜਾਇਜ਼ ਸੀ ਔਰ ਉਹਦੇ ਆਧਾਰ ਦੇ ਉੱਤੇ ਉਹਨਾਂ ਇਹਨੂੰ ਸਰਕਾਰ ਨੂੰ ਇਹ ਮੰਨ ਲੈਣਾ ਚਾਹੀਦਾ ਕਿ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਉਹ ਸਾਡੀ ਨਲਾਇਕੀ ਸੀ। ਅਸੀਂ ਪਹਿਲਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਅਗਰ ਫੈਸਲਾ ਇਹਨੂੰ ਲਾਗੂ ਕਰ ਦਿੰਦੇ ਤਾਂ ਕਿਸਾਨ ਇਹ ਅੱਗ ਨਾ ਲਾਉਂਦੇ ਅਤੇ ਇਹ ਸਮੱਸਿਆਵਾਂ ਨਾ ਆਉਣ ਪੈਂਦੀਆਂ। ਔਰ ਸਾਡੀ ਜਿਹੜੀ ਮੰਗ ਹੈ ਕਿ ਕਿਸਾਨਾਂ ਦੇ ਉੱਤੇ ਹਰ ਹਾਲ ਦੇ ਵਿੱਚ ਪਹਿਲੇ ਹੀ ਕਲਮ ਦੇ ਵਿੱਚ ਕਿਸਾਨਾਂ ਨੂੰ ਜੋ ਕਿਸੇ ਤਰ੍ਹਾਂ ਦੀ ਵੀ ਸਜ਼ਾ ਕੀਤੀ ਹੈ ਉਹ ਸਜ਼ਾ ਰੱਦ ਕਰਨੀ ਚਾਹੀਦੀ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।